ਦੋਸਤੋ ਇਹ ਪੰਜਾਬ ਜੀਕੇ ਦੀ ਆਪਣੀ 9ਵੀਂ ਕਲਾਸ ਹੈ ਅਤੇ ਇਸ ਤੋਂ ਪਹਿਲਾਂ 8 ਕਲਾਸਿਸ ਤੁਹਾਨੂੰ ਮੈਂ ਪ੍ਰੋਵਾਈਡ ਕਰਵਾ ਦਿੱਤੀ ਹੈ ਜਿਨ੍ਹਾਂ ਵਿੱਚ ਥਿਊਰੀ ਵੀ ਹੈ ਅਤੇ MCQ ਰਿਲੇਟਡ ਕੁਐਸਚਨ ਵੀ ਤੁਹਾਨੂੰ ਮਿਲ ਜਾਣਗੇ। ਜੇ ਨਹੀਂ ਦੇਖੀ ਤਾਂ ਇਸ ਵੀਡੀਓ ਦੇ ਐਂਡ ਸਕਰੀਨ ਵਿੱਚ ਤੁਹਾਨੂੰ ਲਿੰਕ ਦੇ ਦੇਗਾ, ਉੱਥੇ ਜਾ ਕੇ ਵਿਜ਼ਿਟ ਜ਼ਰੂਰ ਕਰ ਲਿਓ। ਅਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਜੀਵਨ ਵਿੱਚ ਕਿਹੜੀ ਕਿਹੜੀ ਇੰਪੋਰਟੈਂਟ ਪੁਆਇੰਟ ਸੀ ਜਿਨ੍ਹਾਂ ਦੇ ਪੁਆਇੰਟ ਆਫ ਵਿਊ ਨਾਲ ਐਗਜ਼ਾਮ ਵਿੱਚ ਕੁਐਸਚਨ ਬਣ ਸਕਦੇ ਨੇ। ਦੋਸਤੋ ਸਾਰੇ ਹੀ ਇੰਪੋਰਟੈਂਟ ਨੇ, ਇਸ ਤਰ੍ਹਾਂ ਦੇ ਪੁਆਇੰਟ ਹੀ ਐਗਜ਼ਾਮ ਵਿੱਚ ਪੁੱਛੇ ਜਾਂਦੇ ਨੇ, ਤਾਂ ਕਰਕੇ ਚੰਗੀ ਤਰ੍ਹਾਂ ਦੇਖ ਲਓ ਐਂਡ ਰਾਈਟ ਡਾਊਨ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੁਰੂ ਅੰਗਦ ਦੇਵ ਜੀ ਸੀ ਸਿੱਖਾਂ ਦੇ, ਸੈਕਿੰਡ ਗੁਰੂ ਸੀ, ਦੂਜੇ ਗੁਰੂ ਸੀ, ਇਹ ਸਾਰਿਆਂ ਨੂੰ ਪਤਾ ਹੋਵੇਗਾ। ਇਸ ਤੋਂ ਇਲਾਵਾ ਕਾਫੀ ਵਾਰ ਐਗਜ਼ਾਮ ਵਿੱਚ ਪੁੱਛਿਆ ਜਾਂਦਾ ਹੈ ਕਿ ਗੁਰੂ ਅੰਗਦ ਦੇਵ ਜੀ ਦਾ ਜਨਮ ਕਦੋਂ ਹੋਇਆ ਸੀ, ਤਾਂ ਯਾਦ ਰੱਖੋ 31 ਮਾਰਚ 1504 ਈਸਵੀ ਵਿੱਚ ਲਹਿਣਾ ਪਿੰਡ ਵਿੱਚ ਹੋਇਆ ਸੀ, ਠੀਕ ਹੈ। ਇਸ ਤੋਂ ਇਲਾਵਾ ਉਹਨਾਂ ਦੇ ਪਿਤਾ ਦਾ ਨਾਮ ਕੀ ਸੀ, ਭਾਈ ਫੇਰੂ ਸਿੰਘ ਜੀ ਸੀ ਉਹਨਾਂ ਦੇ ਪਿਤਾ ਦਾ ਨਾਮ। ਇਸ ਤੋਂ ਇਲਾਵਾ ਇਹ ਖੱਤਰੀ ਜਾਤ ਨਾਲ ਬਿਲੋਂਗ ਕਰਦੇ ਸੀ, ਠੀਕ ਹੈ। ਇਸ ਤੋਂ ਇਲਾਵਾ ਇਹਨਾਂ ਦਾ ਜਨਮ ਸੋਰੀ ਇਹ ਇਹਨਾਂ ਦੇ ਪਿਤਾ ਸੀ ਜਿਹੜੇ ਰਹਿੰਦੇ ਕਿੱਥੇ ਸੀ, ਕੰਮ ਕਿੱਥੇ ਕਰਦੇ ਸੀ, ਇਹ ਮੁਕਤਸਰ ਦੇ ਮੱਤਾ ਦੀ ਸਰਾਹੀ ਵਿੱਚ ਆਪਣਾ ਕਾਰੋਬਾਰ ਕਰਦੇ ਸੀ, ਇਹ ਬਿਜ਼ਨਸ ਕਰਦੇ ਸੀ, ਇਹਨਾਂ ਦੇ ਫਾਦਰ ਸਾਹਿਬ ਸੀ। ਇਸ ਤੋਂ ਇਲਾਵਾ ਗੁਰੂ ਜੀ ਦੀ ਪਤਨੀ ਦਾ ਨਾਮ ਕੀ ਸੀ, ਬੀਬੀ ਖੀਵੀ, ਇਹਨਾਂ ਦਾ ਇਹਨਾਂ ਦੀ ਪਤਨੀ ਦਾ ਨਾਮ ਸੀ। ਕਾਫੀ ਵਾਰ ਐਗਜ਼ਾਮ ਵਿੱਚ ਇਹ ਪੁਆਇੰਟ ਪੁੱਛ ਲਿਆ ਗਿਆ ਹੈ ਕਿ ਗੁਰੂ ਅੰਗਦ ਦੇਵ ਜੀ ਦੀ ਪਤਨੀ ਦਾ ਨਾਮ ਕੀ ਸੀ, ਤਾਂ ਬੀਬੀ ਖੀਵੀ ਤੁਸੀਂ ਯਾਦ ਰੱਖਿਓ। ਅਤੇ ਬੀਬੀ ਖੀਵੀ ਦੇ ਫਾਦਰ ਦਾ ਨਾਮ ਕੀ ਸੀ, ਇੱਥੇ ਆਪਾਂ ਦੇਖ ਸਕਦੇ ਹਾਂ ਦੇਵੀ ਚੰਦ ਦੀ ਇਹ ਧੀ ਸੀ, ਠੀਕ ਹੈ। ਇਸ ਤੋਂ ਇਲਾਵਾ ਨੈਕਸਟ ਪੁਆਇੰਟ ਦੀ ਗੱਲ ਕਰੀਏ, ਗੁਰੂ ਜੀ ਦੇ ਦੋ ਪੁੱਤਰ ਨੇ ਪੁੱਤਰ ਸਨ, ਦਾਸੂ ਅਤੇ ਦਾਤੂ, ਇਹ ਦੋ ਪੁੱਤਰ ਸੀ। ਅਤੇ ਇਸ ਤੋਂ ਇਲਾਵਾ ਇੱਕ ਬੇਟੀ ਸੀ ਜਿਸ ਦਾ ਨਾਮ ਅਮਰੋ ਸੀ, ਠੀਕ ਹੈ। ਇਸ ਤੋਂ ਬਾਅਦ ਪੁਆਇੰਟ ਨੰਬਰ ਨੈਕਸਟ ਦੀ ਗੱਲ ਕਰੀਏ ਆਪਾਂ, ਗੁਰੂ ਅੰਗਦ ਦੇਵ ਕਰਤਾਰਪੁਰ ਵਿੱਚ ਹੀ ਪਹਿਲੀ ਵਾਰ ਗੁਰੂ ਨਾਨਕ ਦੇਵ ਜੀ ਨੂੰ ਮਿਲੀ ਸੀ। ਇਹ ਪੁਆਇੰਟ ਕਾਫੀ ਵਾਰ ਐਗਜ਼ਾਮ ਵਿੱਚ ਆ ਚੁੱਕਿਆ ਹੈ ਕਿ ਗੁਰੂ ਨਾਨਕ ਦੇਵ ਅਤੇ ਗੁਰੂ ਅੰਗਦ ਦੇਵ ਜੀ ਦੀ ਪਹਿਲੀ ਮੀਟਿੰਗ ਯਾਨੀ ਪਹਿਲੀ ਵਾਰ ਕਿੱਥੇ ਮਿਲੀ ਸੀ, ਤਾਂ ਕਰਤਾਰਪੁਰ ਵਿੱਚ ਮਿਲੀ ਸੀ। ਇਸ ਤੋਂ ਇਲਾਵਾ ਗੁਰੂ ਅੰਗਦ ਦੇਵ ਜੀ ਨੇ ਗੁਰੂ ਗੱਦੀ ਕਦੋਂ ਤੋਂ ਲੈ ਕੇ ਕਿੰਨੇ ਟਾਈਮ ਤੱਕ ਸੰਭਾਲੀ, 1539 ਤੋਂ ਲੈ ਕੇ 1552 ਈਸਵੀ ਤੱਕ ਗੁਰੂ ਜੀ ਗੁਰੂ ਗੱਦੀ 'ਤੇ ਬਿਰਾਜਮਾਨ ਰਹੇ। ਇਸ ਤੋਂ ਬਾਅਦ ਕੁਝ ਹੋਰ ਪੁਆਇੰਟ ਡਿਸਕਸ ਕਰ ਲਈਏ। ਇਗਜ਼ਾਮ ਵਿੱਚ ਇਸ ਤਰ੍ਹਾਂ ਦੇ ਕੁਐਸਚਨ ਦੋਸਤੋ ਕਾਫੀ ਬਣਦੇ ਨੇ ਕਿ ਕਿਸੇ ਵੀ ਗੁਰੂ ਦਾ ਨਾਮ ਹੋਵੇਗਾ ਅਤੇ ਪੁੱਛ ਲਿਆ ਜਾਵੇਗਾ ਕਿ ਇਹ ਸ਼ਹਿਰ ਕਿਸ ਗੁਰੂ ਦੁਆਰਾ ਇਸਟੈਬਲਿਸ਼ ਕਰਵਾਇਆ ਗਿਆ। ਤਾਂ ਯਾਦ ਰੱਖੋ ਗੁਰੂ ਅੰਗਦ ਦੇਵ ਜੀ ਨੇ ਇੱਕ ਨਵਾਂ ਸ਼ਹਿਰ ਦਾ ਇਸਟੈਬਲਿਸ਼ ਕਰਵਾਇਆ ਸੀ ਜਿਸ ਦਾ ਨਾਮ ਸੀ ਖੰਡੂਰ ਸਾਹਿਬ। ਖੰਡੂਰ ਸਾਹਿਬ ਦਾ ਜਿਹੜਾ ਨਿਰਮਾਣ ਹੈ ਉਹ ਗੁਰੂ ਅੰਗਦ ਦੇਵ ਜੀ ਦੁਆਰਾ ਹੀ ਕਰਵਾਇਆ ਗਿਆ। ਓਕੇ ਦੋਸਤੋ, ਯਾਦ ਰੱਖੋ ਐਗਜ਼ਾਮ ਵਿੱਚ ਦੇ ਪੁਆਇੰਟ ਆਫ ਵਿਊ ਨਾਲ ਕਾਫੀ ਇੰਪੋਰਟੈਂਟ ਨੇ। ਇਸ ਤੋਂ ਇਲਾਵਾ ਗੁਰੂ ਜੀ ਨੇ ਕੀ ਕੀਤਾ, ਗੁਰਮੁਖੀ ਲਿਪੀ ਵਿੱਚ ਸੁਧਾਰ ਕੀਤਾ। ਇਸ ਟਾਈਪ ਦੇ ਕੁਐਸਚਨ ਦੋ ਤਰ੍ਹਾਂ ਨਾਲ ਐਗਜ਼ਾਮ ਵਿੱਚ ਪੁੱਛੇ ਜਾਂਦੇ ਨੇ। ਜਾਂ ਤਾਂ ਪੁੱਛਿਆ ਜਾਂਦਾ ਕਿ ਗੁਰਮੁਖੀ ਲਿਪੀ ਦਾ ਜਿਹੜਾ ਉਤਪਾਦਕ ਯਾਨੀ ਨਿਰਮਾਤਾ ਕੌਣ ਸੀ, ਤਾਂ ਉਹ ਆਪਾਂ ਗੁਰੂ ਨਾਨਕ ਦੇਵ ਜੀ ਲਿਖਾਂਗੇ। ਗੁਰੂ ਨਾਨਕ ਦੇਵ ਜੀ ਨੇ ਜਿਹੜੇ ਆਪਣੇ 35 ਅੱਖਰ ਨੇ ਉਹਨਾਂ ਦੀ ਖੋਜ ਕਰ ਲਈ ਸੀ। ਇਸ ਤੋਂ ਬਾਅਦ ਕੀ ਸੀ, ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਵਿੱਚ ਸੁਧਾਰ ਕੀਤਾ ਅਤੇ ਛੋਟੀ ਬੜੀ ਮਾਤਰਾ ਵਿੱਚ ਇਨਕਲੂਡ ਕੀਤੀਆਂ, ਠੀਕ ਹੈ। ਇਸ ਤੋਂ ਇਲਾਵਾ ਗੁਰੂ ਅੰਗਦ ਦੇਵ ਜੀ ਨੇ ਮੱਲ ਅਖਾੜਾ ਸ਼ੁਰੂ ਕਰਾਇਆ। ਕਾਫੀ ਵਾਰ ਐਗਜ਼ਾਮ ਵਿੱਚ ਇਹ ਪੁਆਇੰਟ ਰਿਪੀਟ ਹੋ ਚੁੱਕਿਆ ਹੈ ਕਿ ਮੱਲ ਅਖਾੜਾ ਦੀ ਪ੍ਰਥਾ ਸੀ ਜਿਹੜੀ ਇਹ ਕਿਸ ਦੁਆਰਾ ਕਰਵਾਈ ਗਈ ਸੀ, ਤਾਂ ਯਾਦ ਰੱਖੋ ਗੁਰੂ ਅੰਗਦ ਦੇਵ ਜੀ ਦੁਆਰਾ ਇਸ ਦੀ ਸ਼ੁਰੂਆਤ ਕੀਤੀ ਗਈ ਸੀ। ਇਸ ਤੋਂ ਇਲਾਵਾ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲਾ ਦੀ ਸਹਾਇਤਾ ਨਾਲ ਜਨਮ ਸਾਖੀ ਦੀ ਰਚਨਾ ਕੀਤੀ। ਇੱਥੇ ਦੋ ਟਾਈਪ ਦੇ ਕੁਐਸਚਨ ਤੁਹਾਨੂੰ ਐਗਜ਼ਾਮ ਵਿੱਚ ਦੇਖਣ ਨੂੰ ਮਿਲ ਸਕਦੇ ਨੇ ਕਿ ਇੱਕ ਤਾਂ ਇਹ ਹੋ ਸਕਦਾ ਕਿ ਜਨਮ ਸਾਖੀ ਦੀ ਰਚਨਾ ਕਿਸ ਦੁਆਰਾ ਕੀਤੀ ਗਈ, ਤਾਂ ਯਾਦ ਰੱਖੋ ਗੁਰੂ ਅੰਗਦ ਦੇਵ ਜੀ ਦੁਆਰਾ ਕੀਤੀ ਗਈ ਸੀ। ਅਤੇ ਇੱਕ ਕੁਐਸਚਨ ਇਹ ਬਣ ਸਕਦਾ ਹੈ ਕਿ ਗੁਰੂ ਅੰਗਦ ਦੇਵ ਜੀ ਨੇ ਜਨਮ ਸਾਖੀ ਦੀ ਰਚਨਾ ਕੀਤੀ ਕਿਸ ਦੀ ਮਦਦ ਨਾਲ ਕੀਤੀ, ਤਾਂ ਭਾਈ ਬਾਲਾ ਜੀ ਦੀ ਮਦਦ ਨਾਲ ਕੀਤੀ ਸੀ, ਠੀਕ ਹੈ। ਮੁਗਲ ਬਾਦਸ਼ਾਹ ਹਮਾਇੂੰ ਕਦੋਂ ਮਿਲਿਆ ਸੀ ਗੁਰੂ ਜੀ ਨੂੰ, 1540 ਈਸਵੀ ਵਿੱਚ ਇਹਨਾਂ ਦੀ ਮੁਲਾਕਾਤ ਹੋਈ ਸੀ ਮੁਗਲ ਬਾਦਸ਼ਾਹ ਹਮਾਇੂੰ ਅਤੇ ਗੁਰੂ ਅੰਗਦ ਦੇਵ ਜੀ ਵਿਚਕਾਰ, ਠੀਕ ਹੈ। ਇਸ ਤੋਂ ਬਾਅਦ ਖੰਡੂਰ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ ਸੀ। ਕਦੋਂ ਸਮਾਏ ਸੀ, 1552 ਈਸਵੀ ਵਿੱਚ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾ ਗਏ ਸੀ। ਅਤੇ ਕਿਹੜੀ ਪਲੇਸ ਸੀ ਉਹ, ਕਿਹੜੀ ਜਗ੍ਹਾ ਸੀ, ਯਾਦ ਰੱਖਿਓ ਖੰਡੂਰ ਸਾਹਿਬ ਵਿਖੇ 1552 ਈਸਵੀ ਵਿੱਚ ਜੋਤੀ ਜੋਤ ਸਮਾ ਗਏ ਸੀ। ਚੱਲਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਵੀਡੀਓ ਤੁਹਾਨੂੰ ਬੈਨੀਫਿਸ਼ਲ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਅਤੇ ਇੱਕ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਜੋ ਵੀ ਤੁਹਾਡਾ ਮਨ ਕਰੇ ਕਮੈਂਟ ਕਰ ਦਿਆ ਕਰੋ। ਇਸ ਨਾਲ ਕੀ ਹੁੰਦਾ ਹੈ, ਮੈਨੂੰ ਥੋੜ੍ਹੀ ਮੋਟੀਵੇਟ ਫੀਲ ਹੁੰਦਾ ਹੈ ਤਾਂ ਕਿ ਮੈਂ ਜਲਦੀ ਤੋਂ ਜਲਦੀ ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੀ ਸਟੱਡੀ ਮਟੀਰੀਅਲ ਰਿਲੇਟਡ ਵੀਡੀਓ ਪ੍ਰੋਵਾਈਡ ਕਰਵਾਵਾਂ। ਤਾਂ ਮੈਨੂੰ ਮੋਟੀਵੇਟ ਰੱਖਣ ਵਾਸਤੇ ਲਾਈਕ ਐਂਡ ਕਮੈਂਟ ਜ਼ਰੂਰ ਕਰ ਦਿਆ ਕਰੋ। ਓਕੇ ਦੋਸਤੋ, ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਕੁਝ ਇੰਪੋਰਟੈਂਟ ਪੁਆਇੰਟ ਗੁਰੂ ਅਮਰਦਾਸ ਜੀ ਦੀ ਲਾਈਫ ਬਾਰੇ। ਅਤੇ ਇਗਜ਼ਾਮ ਦੇ ਪੁਆਇੰਟ ਆਫ ਵਿਊ ਨਾਲ ਇਹ ਸਾਰੇ ਹੀ ਇੰਪੋਰਟੈਂਟ ਪੁਆਇੰਟ ਨੇ। ਇਗਜ਼ਾਮ ਵਿੱਚ ਕਿਤੋਂ ਵੀ ਉਠਾ ਕੇ ਕੋਈ ਵੀ ਪੁਆਇੰਟ ਪੁੱਛਿਆ ਜਾ ਸਕਦਾ ਹੈ, ਜੋ ਕਿ ਕੁਐਸਚਨ ਆਪਾਂ ਨੂੰ
कवर करना होगा। तो सारे छोटे बड़े जेडे भी छोटे मोटे पॉइंट ने सारे मैं इस वीडियो में इंक्लूड कर लिया, तो बाकी जो इंपोर्टेंट क्वेश्चन ने वो तो मैं नैक्सट वीडियो में प्रोवाइड करावगा। सिख धर्म सिख गुरु धर्म रिगार्डिंग जिन्हें भी इंपोर्टेंट क्वेश्चन बन सकते हैं वो एक वीडियो में मैं सारे ही कवर अप करवा देंगे। ओके दोस्तों, तो गुरु अमरदास जी सिखों के तीजे गुरु सन, तो उन्होंने जन्म कदों होया 5 मई 1479 ईस्वी में होया, तो कितने होया से सार के पिंड अमृतसर विखे होया से। एग्जाम बहुत बार पूछा जाता है कि गुरु अमरदास जी का जन्म कदों अते कित्थे होया, तो याद रखियो 5 मई। इस तो इलावा पिंड केड़ा सी बसार के पिंड अमृतसर विखे होया सी। ठीक है, इन्हां दे पिता का नाम की सी तेजपान सी, अते माता का नाम सी बख्त कौर। ठीक है, इस तो बाद नैक्सट पॉइंट की गल करिए, इन्हां दी पत्नी का नाम की सी मनसा देवी, इन्हां दे पत्नी का नाम सी, ते इन्हां दे दो पुत्र सन जिसका नाम सी मोहरी ते मोहन। ठीक है, अते दो बेटियां सन जिन्हां दा नाम सी दानी ते पानी। इस तो इलावा गुरु अमरदास जी ने गोविंदवाल शहर का निर्माण करवाया से, ते गोविंदवाल शहर में 84 पौड़ियों का निर्माण कराया से, जो अज अपने सिख धर्म बस काफ़ी धार्मिक भावनावान जुड़िया हुई हैं। हूँ एग्जाम यह पॉइंट पक्के बनते हैं इस तरह के कि गोविंदवाल शहर का निर्माण किसने करवाया, तो याद रखो गुरु अमरदास जी ने करवाया। एक पॉइंट यह बन सकता है कि 84 पौड़ियों का निर्माण गुरु अमरदास जी वालों कितने करवाया गया, तो याद रखो गुरु गोविंदवाल विखे 84 पौड़ियों का निर्माण हो। ठीक है, तो किसने कराया से 84 पौड़ियों का निर्माण, गुरु अमरदास जी ने। तो एक पॉइंट काफ़ी बार एग्जाम रिपीट हुआ दोस्तों, ये संगत तो पहला पंगत, यह वर्ड किस गुरु ने कहे से, तो याद रखो यह शब्द कहे से अपने गुरु अमरदास जी ने, सिखा तीजे गुरु अमरदास जी ने। तो इन्हों का मीनिंग भी पूछ लिया जाता है कि संगत तो पहला पंगत का की अर्थ है, इसका अर्थ की सी दोस्तों, जो भी गुरु जी को मिलना चाहते हैं पहला संगत में बैठ के उन्होंने लंगर छकना पवेगा, आम आदमी मतलब आम लोगों की तरह जो लंगर छकना पवेगा, फिर गुरु जी को मिल सकते हैं। इस तो बाद नैक्सट पॉइंट की गल करिए, गुरु अमरदास जी ने मंजी प्रथा की स्थापना की। ठीक है, मंजी प्रथा शुरू की कदे वास्ते की सी, गुरु नानक देव जी सिक्ख्यावान ने उन्होंने दूर दूर तक पहुँचाने वास्ते मंजी प्रथा की स्थापना की। तो गुरु अमरदास जी ने 22 मंजिया की स्थापना की। एग्जाम पॉइंट बनता है कि गुरु अमरदास जी वालों टोटल किनिया मंजिया की स्थापना करवाई गई, तो 22 मंजिया की स्थापना करवाई गई। तो मंजी के जो मुखीदार होंगे से उसनों मंजीदार कहा जाता है, जो सिख धर्म का प्रचार करता से। ठीक है, इस अलावा तो नैक्सट पॉइंट की गल करिए, गुरु अमरदास जी ने आनंद कारज की रस्म शुरू की। जो सिख धर्म ब्याह होंगे ने उस टाइम आनंद कारज करवाए जाते हैं, तो इसकी शुरुआत भी गुरु अमरदास जी वालों करवाई गई सी। ठीक है, इस तो बाद आनंद साहिब काफ़ी इंपोर्टेंट पॉइंट है, एग्जाम में पूछा जाता है कि आनंद साहिब की रचना किस गुरु वालों की गई सी, तो याद रखियो गुरु अमरदास जी द्वारा ही आनंद साहिब की रचना की गई सी। इस तो अलावा ज्योति ज्योत समाउन का समा से 1574 ईस्वी एंड गुरुगद्दी किन्ने समय तक संभाल के रखी से, 1552 ईस्वी तो लैके 1574 ईस्वी तक जिहड़ी गुरु अमरदास जी ने सिख धर्म की गुरुगद्दी को संभाल के रखा से। इस अलावा गुरु ज समकालीन, इतने स्पैलिंग मिसटेक है, यह समकालीन है। गुरु अमरदास जी के समकालीन कौन सन, अकबर, मुगल बादशाह अकबर से। ओके दोस्तों, एग्जाम में यह भी पूछा जाता है कि गुरु अमरदास जी के समकालीन केड़ा मुगल बादशाह से, तो अकबर याद रखो।